ਉਹਨਾਂ ਤਿੰਨਾਂ ਨਾਲ ਬਸ ਸੁੰਨ ਹੋ ਜਾਂਦੀ ਆ। ਫਿਰ ਜਿੰਨੇ ਮਰਜੀ ਪੁਲਿਸ ਪਟੇ ਮਾਰ ਲੈ। ਅੱਛਾ ਜੀ। ਘੋੜੇ ਤੇ ਬਿਜਲੀਆਂ ਲਾ ਕੇ ਵੀ ਮਨਾਉਂਦੀ ਆ। ਕੁੱਟ ਭਾਵੇਂ ਸਾਰੇ ਬੰਦੇ ਨੂੰ ਖਿਲਾਰ ਲੈ। ਕਰਕੇ ਜ਼ਖਮ ਭਾਵੇਂ ਲੂਣੀ ਉੱਤੇ ਭੁੱਕਦੀ, ਬਰਫਾਂ ਤੇ ਪਾ ਕੇ ਡਿੱਕੀ ਨੂੰ ਵੀ ਠਾਰਦੀ। ਪਰ 3rd ਡਿਗਰੀ ਕੀ ਹੁੰਦੀ ਕਦੇ ਉਹਨੂੰ ਦੇਖੋ ਪੁੱਛ ਕੇ, ਘਰ ਵਾਲੀ ਕੀਤੀ ਘਰਾੜੇ ਰੱਖੀ। ਡਿਗਰੀ ਘਰ ਵਾਲੀ ਰਹਿੰਦੀ ਹੈ ਘਰਾੜੇ ਰਾਤੀ ਮਾਰਦੀ ਹੈ। ਹਾਂਜੀ, ਧਿਆਨ ਨਾਲ ਸੁਣਿਓ ਇਹ ਨੁਕਤਾ ਬਰੀਕ ਏ। ਸੌਂ ਜਾਓ ਜੇ ਉਹਦੇ ਸੌਂ ਪਹਿਲਾਂ ਠੀਕ ਏ। ਜੇ ਉਹ ਪਹਿਲਾਂ ਸੌਂਗੀ ਤਾਂ ਬੈੱਡ ਚੁੱਭੂ ਜੋ ਮੰਜੀ ਚੁੱਭਦੀ ਨਵਾਰਦੀ। 3rd ਡਿਗਰੀ ਕੀ ਹੁੰਦੀ ਕਦੇ ਉਹਨੂੰ ਦੇਖੋ ਪੁੱਛ ਕੇ, ਜਿਹਦੀ ਅਰਧਾਂਗਣੀ ਘਰਾੜੇ ਰਾਤੀ ਮਾਰਦੀ। ਵਾਹ ਜੀ ਵਾਹ। ਦਿਲ ਕਰੇ ਨੀਂਦ ਵਾਲੇ ਚਰਖੇ ਤੇ ਬੈਠ ਕੇ ਸਾਰੀ ਰਾਤ ਕੱਤਾਂ ਮਿੱਠੇ ਖਾਬਾਂ ਦੀਆਂ ਪੂਣੀਆਂ। ਪਰ ਲਾਟਰੀ ਆ ਉਹਦੀ ਜਿਹਨੂੰ ਪਹਿਲਾਂ ਨੀਂਦ ਆ ਜਾਵੇ, ਦੂਜਾ ਸਾਰੀ ਰਾਤ ਮਾਰਦਾ ਹੈ ਪਿੱਠ ਵਿੱਚ ਕੂਣੀਆਂ। ਸਾਇੰਸਦਾਨੋਂ ਵਾਸਤਾ ਹੀ ਲੱਭੋ ਕੋਈ ਜੁਗਾੜ। ਸਾਇੰਸਦਾਨੋਂ ਵਾਸਤਾ ਹੀ ਲੱਭ ਦਿਓ ਜੁਗਾੜ ਕੋਈ, ਭਾਵੇਂ ਲਾਜੋ ਸਲੰਸਰ ਜੋ ਲੱਗਾ ਹੁੰਦਾ ਕਾਰ ਦੇ। ਅੱਛਾ ਜੀ। 3rd ਡਿਗਰੀ ਕੀ ਹੁੰਦੀ ਕਦੇ ਉਹਨੂੰ ਦੇਖੋ ਪੁੱਛ ਕੇ, ਜਿਹਦੇ ਪਰਮੇਸ਼ਰ ਘਰਾੜੇ ਰਾਤੀ ਮਾਰਦੇ। ਵਾਹ ਪਰਮੇਸ਼ਰ। ਪਤੀ ਪਰਮੇਸ਼ਰ। ਰੋਟੀ ਦੇ ਸਵਾਦ ਕਦੇ ਲਾਈ ਨਹੀਂ, ਕਾਲੀ ਬੜੀ ਹੁੰਦੀ ਸੀ ਤਾਂ ਸੰਗ ਤੋਂ ਨਗਾਉਣ ਦੀ। ਪਿਆਰ ਦੀਆਂ ਗੱਲਾਂ ਖਰੇ ਹੋਣੇ ਕਿਹੜੇ ਕਰਦੇ, ਸਾਨੂੰ ਬਸ ਕਾਲੀ ਹੁੰਦੀ ਉਹ ਤੋਂ ਪਹਿਲਾਂ ਸੌਣ ਦੀ। ਅੱਛਾ ਜੀ। ਸੁਣ ਕੇ ਘਰਾੜੇ ਕੁੱਤੇ ਗਲੀ ਵਿੱਚ ਭੌਂਕਦੇ ਤੇ ਭੌਂਕੀ ਜਾਣ ਸਾਡਾ ਕੀ ਦੁਆਰ। ਕਿੱਦਾਂ ਸੁਣ ਕੇ ਘਰਾੜੇ ਕੁੱਤੇ, ਸੁਣ ਕੇ ਘਰਾੜੇ ਕੁੱਤੇ ਗਲੀ ਵਿੱਚ ਭੌਂਕਦੇ ਤੇ ਭੌਂਕੀ ਜਾਣ ਸਾਡਾ ਕੀ ਸਵਾਰਦੇ। ਸਾਡਾ ਕੀ ਸਵਾਰਦੇ। ਅੱਛਾ ਜੀ। 3rd ਡਿਗਰੀ ਕੀ ਹੁੰਦੀ ਕਦੇ ਉਹਨੂੰ ਦੇਖੋ ਪੁੱਛ ਕੇ, ਜਿਹਦੇ ਜੋੜੀਦਾਰ ਨੇ ਘਰਾੜੇ ਰਾਤੀ ਮਾਰਦੇ। ਅੱਛਾ ਜੀ। ਇੱਕ ਹੋਰ ਸਮੱਸਿਆ ਹੁੰਦੀ ਨਾ, ਘਰਾੜੇ ਮਾਰੋ ਨੀਂਦ ਨਹੀਂ ਆਉਂਦੀ, ਤੇ ਜੇ ਕਈ ਪਰ ਲਿਓ ਦੂਜੇ ਕਮਰੇ ਸੌ ਜਾਓ ਤਾਂ ਉਹ ਵੀ ਔਖਾ ਹੁੰਦਾ ਨਾ, ਉੱਧਰੋਂ ਨਹੀਂ ਸੌਂਦਾ ਜੀ। ਜੇ ਨਾਲ ਪੈਰ ਹੈ ਤਾਂ ਨੀਂਦ ਕਿਵੇਂ ਆਊਗੀ, ਜੇ ਦੂਜੇ ਕਮਰੇ 'ਚ ਸੌਂਗੇ ਤਾਂ ਸਵੇਰ ਨੂੰ ਸੁਣਾਊਗੀ। ਜੇ ਮੈਂ ਘਰਾੜੇ ਮਾਰਾਂ ਤੁਸੀਂ ਕਿਹੜਾ ਘੱਟ ਹੋ, ਪਾ ਦਿੱਤੀ ਪੱਲੇ ਦੱਸ ਕਿੱਥੋਂ ਮੈਂ ਗਵਾਰ ਦੇ। 3rd ਡਿਗਰੀ ਕੀ ਹੁੰਦੀ ਕਦੇ ਉਹਨੂੰ ਦੇਖੋ ਪੁੱਛ ਕੇ, ਜਿਹਦੇ ਜੋੜੀਦਾਰ ਨੇ ਘਰਾੜੇ ਰਾਤੀ ਮਾਰਦੇ। ਵਾਹ ਜੀ ਵਾਹ। ਵਾਹ ਜੀ ਵਾਹ। ਲੋੜ ਕੀ ਹੈ ਸਾਰੀ ਰਾਤ ਪਹਿਰੇ ਲਾਉਣ ਦੀ, ਸੌਖਾ ਜਿਹਾ ਇਲਾਜ ਤੁਸੀਂ ਵਾਰੀ ਬੰਨੋ ਸੌਣ ਦੀ। ਵਾਰੀ ਬਾਕੀ ਨੀਂਦ ਦਾ ਕੀ, ਤਾਂ ਇੱਕ ਦਿਨ ਪੱਕੀ ਆ ਜਾਣੀ ਆ। ਖੁਸ਼ ਰਹਿਣਾ ਸਿੱਖੋ ਨਦੀ ਨਾਲ ਪਰਿਵਾਰ ਦੇ। ਉਹਨੂੰ ਨੀਂਦ ਕਿੱਥੋਂ ਪੈਂਦੀ ਭਾਵੇਂ ਮਖਬਲ ਵਿਛਾ ਦਿਓ, ਜਿਹਦੇ ਜੋੜੀਦਾਰ ਰਾਤਾਂ ਬਾਹਰ ਨੇ ਗੁਜ਼ਾਰਦੇ। ਵਾਹ ਜੀ ਵਾਹ। ਵਾਹ ਜੀ ਬਹੁਤ ਖੂਬ।